ਦੇਖੋ ਆ ਬਾਈ ਨੇ ਦਿਮਾਗ ਕਿੰਨਾ ਲਾਇਆ, ਪਰ ਲਾਇਆ ਪੁੱਠੇ ਪਾਸੇ ਹੀ ਹੈ। ਤੇ ਬਾਈ ਨੇ ਕੀ ਕੀਤਾ ਕਿ ਟੱਬ 'ਚ ਪਾਣੀ ਪਾ ਕੇ ਤੇ ਇੱਕ ਬਾਲਟੀ ਜੀ ਲਾ ਕੇ ਤੇ ਪੱਖਾ ਸਾਈਕਲ ਨਾਲ ਨੂੰ ਕਨੈਕਟ ਕਰਕੇ ਤੇ ਵਿੱਚ ਹੀ ਸਾਬਣ ਤੇ ਵਿੱਚ ਹੀ ਬੁਰਸ਼ ਪਾਤਾ ਤੇ ਬਣਾਈ ਇਹਨੇ ਵਾਸ਼ਿੰਗ ਮਸ਼ੀਨ, ਪਰ ਦਿਮਾਗ ਲੈ ਵਿੱਚ ਹੀ ਸਰਫ ਪਾਤਾ। ਹੁਣ ਨੂੰ ਚਲਾਊਗਾ, ਦੇਖੋ ਜੀ, ਦੇਖੋ ਆ ਲੋ ਵੀ ਛੱਡ ਗਿਆ ਸਾਈਕਲ ਤੇ। ਬਣਾਈ ਇਹਨੇ ਵਾਸ਼ਿੰਗ ਮਸ਼ੀਨ ਹੈ, ਦਿਮਾਗ ਵੇਖੋ ਕਿੰਨਾ ਲਾਇਆ। ਵਾਹ ਪਤੰਦਰ।